ਮੇਰਾ ਨਾਮ ਅਮਰਜੀਤ ਕੌਰ ਮੰਗਲ। ਮੇਰਾ ਨਾਮ ਤਾਰ ਕੌਰ ਸੰਧੂ। My name is Dr. Balbir Garam. My name is Inspector Baltej Singh Dillon. ਮੇਰਾ ਨਾਮ ਜੀ ਬਲਦੇਵ ਸਿੰਘ ਸੰਘਾ। ਵਿਕਰ ਸਿੰਘ ਲਾਲੀ। ਚਰਨਪਾਲ ਗਿੱਲ। ਹਾਂਜੀ, ਮੈਂ ਹੈਰੀ ਬੈਂਸ ਹਾਂ, MLA ਸਰੀ ਨਿਊਟਨ ਤੋਂ ਤੇ ਮਿਨਿਸਟਰ ਆਫ ਲੇਬਰ। ਮੇਰਾ ਨਾਮ ਜਰਨੈਲ ਸਿੰਘ ਆਰਟਿਸਟ। ਮੇਰਾ ਨਾਮ ਪ੍ਰਭਜੋਤ ਕਾਲੋ। ਪ੍ਰੀਤਮ ਸਿੰਘ ਸੰਧੂ। ਮੇਰਾ ਨਾਮ ਰਚਨਾ ਸਿੰਘ ਹੈ। ਮੇਰਾ ਨਾਮ ਸਾਹਿਬ ਸਿੰਘ ਠੰਡਾ ਜੀ। My Tayaji was very adventurous. So in 1938, he came here on a student visa to UBC. And then he stayed with Buaji and Popraji. And after that, he sponsored my other Taya. And then he sponsored my dad in 1960. ਪਹਿਲਾਂ ਸਾਡੇ ਫਾਦਰ ਹੁਣੀ ਆਏ ਸੀਗੇ 1952 ਚ। ਉਹ ਪਹਿਲਾਂ ਉੱਥੇ ਪੁਲਿਸ 'ਚ ਸੀਗੇ। ਇੱਥੇ ਜਦੋਂ ਆਏ ਤੇ ਇੱਥੇ ਫਿਰ ਹੌਲੀ ਹੌਲੀ ਜਿਹੜਾ ਵੀ ਸੀਗਾ, ਇੱਥੇ ਬਹੁਤ ਫੈਮਲੀਆਂ ਘੱਟ ਸੀਗੀਆਂ ਤੇ ਉਸ ਟਾਈਮ ਤੇ ਕੋਟੇ ਦੇ ਹਿਸਾਬ ਨਾਲ ਨਿਕਲਦਾ ਸੀਗਾ। ਇਸ ਤਰ੍ਹਾਂ ਨਹੀਂ ਸੀ ਜਿਵੇਂ ਤੁਸੀਂ ਐਪਲੀਕੇਸ਼ਨ ਕਰਦੇ ਹੋ ਤੇ ਉਹ ਤੁਸੀਂ ਆ ਸਕਦੇ ਆ ਜਾਂ ਕਿਸ ਤਰ੍ਹਾਂ, ਪਰ ਉਸ ਟਾਈਮ ਤੇ ਉਹ ਆਪਣਾ ਕੋਟਾ ਹੁੰਦਾ ਸੀ, ਕੋਈ 500 ਬੰਦਾ ਹੁੰਦਾ ਸੀਗਾ, ਫੈਮਲੀਜ਼ ਅਲਾਉਡ ਹੁੰਦਾ ਸੀ ਕੈਨੇਡਾ 'ਚ ਸਾਲ ਦਾ। ਉਹਦੇ 'ਚ ਫਿਰ ਕਿਸ ਤਰ੍ਹਾਂ ਕਰਕੇ ਫਾਦਰ ਹੁਣੀ ਆਏ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਡੀ ਅਪਲਾਈ ਕੀਤਾ। ਮੈਂ ਇੱਥੋਂ ਛੋਟਾ ਇੱਕ ਬ੍ਰਦਰ, ਇੱਕ ਸਿਸਟਰ ਅਤੇ ਮਦਰ, ਅਸੀਂ ਫਿਰ 4 ਜਾਣੇ 1961 ਜੂਨ 'ਚ ਆਏ ਸੀ। ਉਹ ਪਹਿਲਾਂ ਕਿਉਂਕਿ ਮੈਂ ਇੱਕ ਬੜੇ ਸਧਾਰਨ ਪਰਿਵਾਰ ਨਾਲ ਮੇਰਾ ਸੰਬੰਧ ਹੈ, ਔਰ ਜਦੋਂ ਆਏ ਖੁਸ਼ੀ ਵੀ ਸੀ, ਪਰ ਇੱਥੇ ਆ ਕੇ ਜਿਹੜੇ ਤਲਖ ਤਜਰਬੇ ਜਾਂ ਇੱਥੋਂ ਦੀ ਲੈਂਗੁਏਜ ਪ੍ਰੋਬਲਮ ਸੀ ਪਹਿਲਾਂ ਹਾਂਜੀ। ਸੋ ਨਵੀਂ ਧਰਤੀ, ਉੱਥੇ ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਛੱਡ ਕੇ ਆਏ ਸੀ, ਪਰ ਇੱਥੇ ਫਿਰ ਆ ਕੇ ਦਾਇਰਾ ਬਣਾਇਆ ਹੌਲੀ ਹੌਲੀ। ਹਾਂਜੀ, ਕੰਮ 'ਤੇ ਲੱਗੇ। ਕੰਮ ਤੋਂ ਬਾਅਦ ਦੋਸਤ ਮਿੱਤਰ, ਫਿਰ ਅਸੀਂ ਕਲਾ ਨਾਲ ਜੁੜ ਗਏ, ਭੰਗੜਾ ਅਤੇ ਟੀਮ ਸੀ। ਹਾਂਜੀ, ਉਸ ਤੋਂ ਬਾਅਦ ਭੰਗੜੇ ਤੋਂ ਬਾਅਦ ਅਸੀਂ ਕੋਈ ਕੋਸ਼ਿਸ਼ ਕੀਤੀ ਵੀ ਹੋਰ ਵੀ ਜਿਹੜੇ ਇੱਥੇ ਦੇ ਲੇਖਕ ਰਾਈਟਰਸ ਆ ਉਹਨਾਂ ਦੀਆਂ ਮੀਟਿੰਗਾਂ 'ਚ ਜਾਣਾ ਸ਼ੁਰੂ ਕੀਤਾ। ਹਾਂਜੀ, ਕੁਛ ਉਹਨਾਂ ਜਥੇਬੰਦੀਆਂ ਜਿਹੜੀਆਂ ਲੋਕਾਂ ਨੂੰ ਸਮਰਪਿਤ ਸੀ ਉਹਨਾਂ 'ਚ ਜਾਣ ਦਾ ਵੀ ਮੌਕਾ ਮਿਲਿਆ। ਮੈਂ 21 ਸਾਲ ਦਾ ਸੀਗਾ, ਸੋ ਵੀ ਮੈਂ ਹਾਂਗਕਾਂਗ ਆਇਆ ਅਤੇ 6 ਸਾਲ ਰਿਹਾ। 6 ਸਾਲ ਬਾਅਦ ਉੱਥੇ ਰੈਵੋਲੂਸ਼ਨ ਆਈ ਸੀਗੀ ਚਾਈਨਾ ਦੇ ਵਿੱਚ। ਰੈੱਡ ਗਾਰਡਸ ਸੀ, ਉਹਨਾਂ ਨੇ ਆ ਕੇ ਰੌਲਾ ਪਾਇਆ ਵੀ ਹਾਂਗਕਾਂਗ ਸਾਡਾ। ਰੌਲਾ ਪੈ ਗਿਆ ਤਾਂ ਵੀ ਕਾਂਗਰਸ ਆ ਗਏ, ਕਮਿਊਨਿਸਟ ਆ ਗਏ, ਹਾਂਗਕਾਂਗ ਲੈ ਲਿਆ ਉਹਨਾਂ ਨੇ ਪੁਰਾਣਾ ਤਰੀਕਾ। ਮੇਰੀ ਸਿਸਟਰ ਇੱਥੇ ਸੀ ਵੈਨਕੂਵਰ, ਅਤੇ ਉਹਨੂੰ ਪਤਾ ਲੱਗਿਆ। ਉਹ ਕਹਿੰਦੇ ਵੀ ਤੂੰ ਛੱਡ ਕੇ ਇੱਥੇ ਆ ਜਾ ਕੈਨੇਡਾ 'ਚ। 71 ਦੇ ਵਿੱਚ ਮੈਂ ਕੈਨੇਡਾ ਵਿੱਚ ਆ ਗਿਆ ਸੀ ਅਤੇ ਪਹਿਲਾਂ ਆ ਕੇ ਇੱਥੇ ਪਹਿਲਾਂ ਸੈਟਲ ਹੋਣ ਦੇ ਪ੍ਰੋਬਲਮਸ ਹੈਗੇ ਆ। ਇਮੀਗ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਤੁਸੀਂ ਜੋਬ ਲੱਭਣੀ ਹੈਗੀ, ਆਪਣੇ ਆਪ ਨੂੰ ਸੈਟਲ ਕਰਨਾ ਹੈਗਾ। ਜਿਸ ਤਰ੍ਹਾਂ ਕਿ ਸਾਰੇ ਇਹ ਜਿਹੜੇ ਵੀ ਇਮੀਗ੍ਰਾਂਟ ਇੱਥੇ ਆਏ ਹੈਗੇ ਆ, ਉਹ ਸਾਰਿਆਂ ਨੂੰ ਇਸ ਸਟਰਗਲ ਦੇ ਵਿੱਚ ਜਾਣਾ ਪੈਂਦਾ। ਅਤੇ ਸਾਡੇ ਲੋਕਾਂ ਨੂੰ ਮੈਂ ਕਹਿ ਲੈਂਦਾ ਕਿ ਜਾਂ ਵਿਜ਼ੀਬਲ ਮਾਈਨੋਰਟੀ ਆਮ ਲੋਕ ਜਿਹੜੇ ਹੈਗੇ ਆ, ਉਹਨਾਂ ਵਾਸਤੇ ਇੱਥੇ ਸਟਰਗਲ ਥੋੜ੍ਹੀ ਐਕਸਟਰਾ ਸੀਗੀ। ਜਿਸ ਤਰ੍ਹਾਂ ਕਿ ਰੇਸਿਜ਼ਮ ਉਸ ਟਾਈਮ ਦੇ ਉੱਤੇ ਤਕਰੀਬਨ ਬੜਾ ਓਪਨ ਸੀਗਾ। ਮੈਂ ਤੁਹਾਨੂੰ ਦੱਸਦਾ, ਮੈਨੂੰ ਯਾਦ ਆ ਕਿ ਇੱਥੋਂ ਅਸੀਂ ਸਰੀ ਦੇ ਵਿੱਚ ਰਹਿੰਦੇ ਹੋਏ ਜਦੋਂ ਵੈਨਕੂਵਰ ਕਿਤੇ ਜਾਂਦੇ ਸੀਗੇ ਅਤੇ ਰਸਤੇ ਵਿੱਚ ਕੋਈ ਦਿਨ ਐਸਾ ਨਹੀਂ ਸੀ ਜਾਂਦਾ ਜਦੋਂ ਕੋਈ ਸਾਨੂੰ ਉਂਗਲੀ ਨਹੀਂ ਖੜੀ ਕਰਦਾ ਸੀ, ਅਤੇ ਜਾਂ ਕੋਈ ਐਫ ਵਰਡ ਯੂਜ਼ ਕਰਕੇ ਤਾਂ ਸਾਨੂੰ ਕਹਿੰਦਾ ਨਹੀਂ ਸੀ ਵੀ ਵਾਪਸ ਚਲੇ ਜਾਓ। ਔਰ ਈਵਨ ਜਦੋਂ ਕੰਮਾਂ 'ਤੇ ਲੱਗ ਗਏ, ਅਸੀਂ ਕੰਮਾਂ ਦੇ ਉੱਤੇ ਵੀ ਉਹ ਰੇਸਿਜ਼ਮ ਦੀ ਸਾਨੂੰ ਸਾਹਮਣਾ ਕਰਨਾ ਪਿਆ। It was a very hard work job, especially for a guy like me who has a turban. And it was assumed that the man with the turban can't speak English, doesn't have any knowledge. Even the assumption ਸੀ। And I was looking for any job, any kind of job, but couldn't find any, even in the sawmill or anywhere. ਮੈਂ ਵਿਕਟੋਰੀਆ ਗਿਆ ਐਜੂਕੇਸ਼ਨ ਡਿਪਾਰਟਮੈਂਟ ਕੋਲ, ਕਹਿੰਦੇ ਵੀ ਤੇਰਾ ਅਸੀਂ ਨਾਂ ਲਿਖ ਲਿਆ, ਪਰ you have to wait for about 8 months ਕਿਉਂਕਿ we have already 500 teachers on deputation from Australia. They will be going back in 6 months, then your turn will come. We will give you a chance. But my situation was that my wife was expecting, so I had to do something for my coverage. ਮੈਂ 2 ਮਹੀਨੇ ਬਾਅਦ ਮੈਨੂੰ ਜੌਬ ਮਿਲੀ, ਮਤਲਬ ਇੱਕ ਫਲਾਵਰਸ ਕੰਪਨੀ ਸੀਗੀ। ਬਹੁਤ ਵਧੀਆ ਜੌਬ ਸੀ, ਆਫਿਸ ਜੌਬ ਸੀ, ਬਟ ਤੁਸੀਂ
ਜਦੋਂ ਮੈਂ ਆਈ ਸੀ ਮੈਂ ਉਦੋਂ ਆਲਰੇਡੀ ਯੂਨੀਵਰਸਿਟੀ ਦੇ ਵਿੱਚ ਰਿਸਰਚ ਐਸੋਸੀਏਟ ਸੀਗੀ। ਮੈਂ ਮਾਸਟਰਸ ਦੇ ਸਟੂਡੈਂਟਸ ਨੂੰ ਟੀਚ ਵੀ ਕਰ ਰਹੀ ਸੀ। ਮੈਂ ਮਤਲਬ ਮੇਰਾ ਇੱਕ ਅਪਰ ਲੈਵਲ ਇੱਕ ਸਟੈਂਡਰਡ ਸੀਗਾ ਹੈ ਨਾ। ਮੇਰੀਆਂ ਬਹੁਤ ਵੱਡੀਆਂ ਉੱਚੀਆਂ ਆਸਾਂ ਸੀਗੀਆਂ। ਮੈਨੂੰ ਸੀਗਾ ਕਿ ਮੈਂ ਜਦੋਂ ਇੱਥੇ ਮੂਵ ਹੋਵਾਂਗੀ ਤੇ ਸ਼ਾਇਦ ਮੇਰੇ ਲਈ ਅੱਗੇ ਇੱਦਾਂ ਦਾ ਹੀ ਹੋਊਗਾ, ਇਸ ਤੋਂ ਵਧੀਆ ਹੋਊਗਾ। ਤੇ ਬਟ ਜਿਹੜੀ ਸਟਾਰਟਿੰਗ ਦੀ ਸਟਰਗਲ ਸੀ ਬਹੁਤ ਔਖੀ ਸੀ। ਤੁਸੀਂ ਬਹੁਤ ਫਰਸਟ੍ਰੇਟ ਹੁੰਦੇ, ਤੁਹਾਨੂੰ ਪਤਾ ਨਹੀਂ ਲੱਗਦਾ ਕਿੱਥੇ ਜਾਓ। ਕੋਈ ਸਿਸਟਮ ਨਹੀਂ ਹੈਗਾ। ਆਰਗੇਨਾਈਜੇਸ਼ਨਸ ਹੈਗੀਆਂ ਇੱਥੇ ਨਵੇਂ ਆਇਆਂ ਲਈ, ਸੈਟਲਮੈਂਟ ਆਰਗੇਨਾਈਜੇਸ਼ਨ। ਜਦੋਂ ਇੰਨਾ ਕੁਆਲੀਫਾਈਡ ਬੰਦਾ ਉਹਨਾਂ ਕੋਲ ਜਾਂਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਕਿੱਥੇ ਭੇਜਿਆ। ਉਹਨਾਂ ਨੇ ਮੈਨੂੰ 3 ਆਰਗੇਨਾਈਜੇਸ਼ਨ ਤੋਂ ਭੇਜਿਆ। ਕਹਿੰਦਾ ਨਹੀਂ ਅਸੀਂ ਤੇ ਇਸ ਲੈਵਲ ਦੇ ਨੂੰ ਨਹੀਂ ਡੀਲ ਕਰਦੇ। ਪਰ ਸਾਨੂੰ ਪਤਾ ਹੀ ਨਹੀਂ ਵੀ PhD ਵਾਲੇ ਬੰਦੇ ਨੂੰ ਅਸੀਂ ਕਿੱਥੇ ਭੇਜੀਏ ਹੈ ਨਾ। ਆਪਣੀਆਂ ਨੌਕਰੀਆਂ ਅਸੀਂ ਛੱਡ ਕੇ ਆਏ ਹਾਂ। ਮਾਈ ਹਸਬੈਂਡ ਵਾਸ ਅ very renowned journalist in India, National Daily ਦੇ ਨਾਲ ਕੰਮ ਕਰਦੇ ਸੀਗੇ। I was a counselor there, and here you are starting from scratch, and that's the feeling। जब पहले दिन जब मैं बेसमेंट ਵਿੱਚ ਗਈ, ਬਹੁਤ ਛੋਟੀ ਜੀ ਬੇਸਮੈਂਟ, ਕਦੀ ਰਹੇ ਨਹੀਂ ਸੀਗੇ ਐਵੇਂ ਦੀ ਛੋਟੀ ਜੀ ਸਪੇਸ ਦੇ ਵਿੱਚ, going into that and starting a living there, and then you realize कि this is a difficult task because you don't bring anything with you, and you have to start from the scratch, and especially I think for the people who have a professional background it's even more difficult because ਤੁਸੀਂ ਚਾਹੁੰਦੇ ਹੋ ਕਿ ਤੁਸੀਂ ਉਵੇਂ ਦੀ ਥਾਂ ਹੀ ਬਣਾਓ ਜਿਹੜੀ ਤੁਸੀਂ ਪਿੱਛੇ ਛੱਡ ਕੇ ਆਏ ਸੀਗੇ। So that was a struggle. I once felt discriminated. ਤੇ ਇੱਕ ਵਾਰੀ ਹੋਇਆ ਕਿ ਉਹ ਕਹਿੰਦੇ ਜੀ ਮਕਾਨ ਖਾਲੀ ਹੈ ਤੇ ਜਦੋਂ ਅਸੀਂ ਗਏ all of a sudden ਕਹਿੰਦੇ ਕਿ ਜੀ ਹੁਣ ਹੀ ਰੈਂਟ ਹੋ ਗਿਆ। ਮੇਰੇ ਪਗੜੀ ਸੀ, ਪਗੜੀ ਦਾੜੀ ਦੇਖ ਕੇ ਕਮਿਊਨਿਟੀ ਲਾਈਫ ਉਸ ਟਾਈਮ ਤੇ ਬਹੁਤ ਚੰਗੀ ਹੁੰਦੀ ਸੀ ਕਿਉਂਕਿ ਬਹੁਤ ਜ਼ਿਆਦਾ ਇੱਥੇ ਲੋਕ ਆਪਣੇ ਹੈ ਨਹੀਂ ਸੀਗੇ ਤਾਂ ਸਾਰੇ ਇੱਕ ਦੂਜੇ ਨੂੰ ਜਾਣਦੇ ਸੀਗੇ। ਸਾਰੇ ਇੱਕ ਦੂਜੇ ਨੂੰ ਇਨਵਾਈਟ ਕਰਦੇ ਹੁੰਦੇ ਸੀਗੇ। ਕ੍ਰਿਸਮਸ ਟਾਈਮ ਵੀ ਇੱਕ ਦੂਜੇ ਦੇ ਜ਼ਰੂਰ ਜਾਂਦੇ ਹੁੰਦੇ ਸੀਗੇ ਤਾਂ ਇੱਕ ਦੂਜੇ ਨਾਲ ਬਹੁਤ ਮੁਹੱਬਤ ਕਰਦੇ ਸੀਗੇ। ਤਾਂ ਕਿਉਂਕਿ ਸਾਰਿਆਂ ਦੀਆਂ ਫੈਮਲੀਆਂ ਐਕਸਟੈਂਡਡ ਨਹੀਂ ਸੀ ਇੱਥੇ, ਵੀ ਬਹੁਤ ਜ਼ਿਆਦਾ ਪਿਆਰ ਸੀ ਆਪਣੀ ਕਮਿਊਨਿਟੀ 'ਚ ਪਹਿਲਾਂ ਉਸ ਟਾਈਮ ਤੇ। Most of the concentration was in Vancouver. Since then, many have moved into the city of Surrey and into the larger Fraser Valley. But all of our celebrations, if you will, I mean, we had our family gatherings that occurred and for a variety of different events, whether it was Diwali or Vaisakhi or so on and so forth. So we did that there. But as far as the community was concerned, most of the celebrations were done at the community, the gurdwaras, the Sikh temples. And so gurdwaras were really our community centers. That's where most of our sort of socialization occurred, most of our sort of conversation. I mean, what we have today where you see 3, 4, 5 Indian movies playing at the theater, back then it was VHS tapes, and you'd have Punjabi or Hindi video stores that would rent out VHS tapes that you would go to rent to enjoy at home. There was no such thing as watching a Indian movie at a theater. And I still remember when that started to happen. It was just I was still in awe. I was just amazed that Cineplex Odeon Theatre was going to play Hindi movies and Punjabi movies, which is great and speaks to how far we've come. Our community is extremely hardworking. I remember people work double shifts. They would work as many jobs as they could get. I can't remember anyone saying no. But even those who couldn't find other work, they would get together and one person would drive and everybody would go with them. They would go to the local farms and pick blueberries, strawberries, whatever was in season, just to get that extra cash because we weren't an affluent community back then, right? So I think that's one of the other things that contribute to us and why the communities around us think that we're very hardworking people. We have a history of it, and maybe for necessity, but we do have that reputation. When I joined University of Saskatchewan, 1966 as assistant professor. Within 2 years I was promoted to associate. Within the next 6 years I was full professor. Next 2 years I was the head of the department. They value in the university the work you produce in the research and how are you cooperating with the general setup. ਉਹਨਾਂ ਨੇ ਸਾਡੇ ਵਾਸਤੇ ਰਸਤੇ ਖੋਲੇ। ਅੱਜ ਮੈਂ ਸਮਝਦਾ ਕਿ ਉਹ ਲੋਕਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਹਾਂ। ਮੈਂ ਇਸ ਕੁਰਸੀ ਤੇ ਬੈਠਾ ਨਾ ਕਿ ਇਕੱਲਾ MLA,
ਪਰ ਮੈਂ ਹੁਣ ਇਸ ਵੇਲੇ ਮਿਨਿਸਟਰ ਬਣ ਕੇ ਬੈਠਾ ਇੱਕ ਇਮੀਗ੍ਰੈਂਟ ਆ ਕੇ ਇੱਕ ਪਿੰਡ ਤੋਂ ਪੜ੍ਹਾਈ ਕਰਕੇ ਇੱਥੇ ਆ ਕੇ ਇਹਨਾਂ ਲੋਕਾਂ ਨੇ ਮੈਨੂੰ ਅਡਾਪਟ ਕਰ ਲਿਆ, ਕੈਨੇਡਾ ਨੇ ਮੈਨੂੰ ਅਡਾਪਟ ਕਰ ਲਿਆ ਔਰ ਮੈਨੂੰ ਉਹ ਮੌਕਾ ਦਿੱਤਾ ਕਿ ਅਸੀਂ ਜਿਨ੍ਹਾਂ ਕੁਰਸੀਆਂ ਤੇ ਬੈਠ ਕੇ ਕਾਨੂੰਨ ਸਾਡੇ ਵਰਖਲਾ ਬਣਾਏ ਜਾਂਦੇ ਸੀ, ਅੱਜ ਉਹਨਾਂ ਕੁਰਸੀਆਂ ਤੇ ਬੈਠ ਕੇ ਅਸੀਂ ਕਾਨੂੰਨ ਇਸ ਸੂਬੇ ਲਈ ਬਣਾ ਰਹੇ ਹਾਂ। ਸੋ ਇਸ ਗੱਲ ਦੀ ਮੈਂ ਸਮਝਦਾ ਵੀ ਸਾਨੂੰ ਬਹੁਤ ਵੱਡਾ ਮਾਣ ਦੀ ਵੀ ਗੱਲ ਆ ਤੇ ਸਾਨੂੰ ਇਹ ਵੀ ਭੁੱਲਣਾ ਨਹੀਂ ਚਾਹੀਦਾ ਵੀ ਅਸੀਂ ਕਿੱਥੋਂ ਤੁਰੇ ਤੇ ਕਿੱਥੇ ਤੱਕ ਪਹੁੰਚ ਗਏ ਅਸੀਂ।